पावर सप्लाई जिहड़ी है किसी भी कंप्यूटर लिए बहुत जरूरी है। पावर सप्लाई के थ्रू ही जिहड़ी है CPU ਨੂੰ पावर मिलती है, मदरबोर्ड ਨੂੰ पावर मिलती है, ਜਿਹੜੇ कैबिनेट ਦੇ अंदर पखे लगे होंगे हैं, RGB लाइटां ਉਹਨਾਂ ਨੂੰ पावर मिलती है। पावर सप्लाई लैंदे ਤੁਹਾਨੂੰ ध्यान रखना चाहिए कि पावर सप्लाई बहुत गुड क्वालिटी ਦੀ ਹੁੰਦੀ है। अलग अलग पावर सप्लाई आਉਂਦੀਆਂ लगभग 500 तो शुरू होकर 10,000 11,000 तक भी ਜਾਂਦੀ है। ਅੱਜ ਅਸੀਂ ਅਨਬਾਕਸਿੰਗ ਤੇ ਰਿਵਿਊ ਕਰਾਂਗੇ ਗੀਗਾਬਾਈਟ ਦੀ ਜਿਹੜੀ ਹੈ P450B ਦੀ। ਸੋ ਇਹ 450 ਵਾਟ ਦੀ ਪਾਵਰ ਸਪਲਾਈ ਹੈਗੀ ਹੈ। ਜਦੋਂ ਇਹ ਚੱਲਦੀ ਹੈ ਤਾਂ ਬਹੁਤ ਨੋਰਮਲ ਮਤਲਬ ਇੰਨੀ ਆਵਾਜ਼ ਨਹੀਂ ਕਰਦੀ ਹੈਗੀ ਹੈ, ਫੈਨ ਦੀ ਆਵਾਜ਼ ਇੰਨੀ ਖਾਸ ਨਹੀਂ ਹੈਗੀ ਹੈ। ਸੋ ਸਿੰਗਲ 12 ਵੋਲਟ ਦੀ ਇਹ ਪਾਵਰ ਸਪਲਾਈ ਹੈਗੀ ਹੈ। ਆਪਾਂ ਜਿਹਦੇ ਗੱਲ ਕਰੀ ਫੀਚਰਸ ਦੇ ਬਾਰੇ, 80+ ਬ੍ਰੌਂਜ਼ ਸਰਟੀਫਾਈਡ ਹੈਗਾ, 120 mm ਦਾ ਸਾਇਲੈਂਟ ਫੈਨ ਲੱਗਾ ਹੋਇਆ ਹੈ, ਹਾਈਡ੍ਰੋਲਿਕ ਬੇਅਰਿੰਗ ਵਾਲਾ ਹੈ। ਸੋ ਇੱਥੇ ਲਿਖਿਆ ਹੋਇਆ ਹਾਈਡ੍ਰੋਲਿਕ ਬੇਅਰਿੰਗ ਵਾਲਾ HYB ਫੈਨ ਲੱਗਾ ਹੋਇਆ ਹੈ। ਸਾਇਲੈਂਟ ਹੈ ਇਸ ਕਰਕੇ ਮੈਂ ਵੀ ਇਹ ਫੀਚਰ ਦੇ ਕਰਕੇ ਸਾਇਲੈਂਟ ਹੈ। फ्लैट केबल डिज़ाइन है। सो फ्लैट केबल ने डिज़ाइन है, सिंगल प्लस बॉर्नर रेल है। बाकी ये OVP OPP SCP UPV OCP OTP प्रोटैक्शन लगा है, मतलब ओवर सर्किट जो होता इन्होंने चीज़ों की प्रोटैक्शन ये लगी हुई है। तो लगभग 1000 तो 240 वोल्ट के ऑपरेट करता है। इनपुट करंट आप जो गल करिए तो 8 तो 4 एम्पीयर तक ही चलता है, लेंदा है इनपुट करंट। ਹੁਣ ਜੇ ਆਪਾਂ ਇਹਦੇ ਗੱਲ ਕਰੀਏ ਕਿ ਕਿਹੜੇ ਮਤਲਬ ਜਿਹੜੀਆਂ ਨੇ ਕੇਬਲਸ ਆਉਂਦੀਆਂ ਨੇ, ਕਿਹੜੇ ਕਨੈਕਟਰਸ ਆਉਂਦੇ ਨੇ ਬੇਸਿਕਲੀ। ਇੱਕ ਤਾਂ ਹੈਗਾ ਜਿਹੜਾ ਮਦਰਬੋਰਡ ਦਾ ਕਨੈਕਟਰ ਹੈ, ਜਿਹਨੂੰ ਆਪਾਂ 24 ਪਿਨ ਦਾ ਕਨੈਕਟਰ ਕਹਿ ਦਿੰਦੇ, ਉਹ ਇੱਕ ਹੈਗਾ। CPU ਦਾ ਹੈਗਾ ਜਿਹੜਾ, ਉਹ ਹੈਗਾ 4+4 ਪਿਨ ਵਾਲਾ, ਮਤਲਬ 4 ਪਿਨ ਵੀ ਤੁਸੀਂ ਲਗਾ ਸਕਦੇ, ਕਿਉਂਕਿ ਕਈ ਮਦਰਬੋਰਡਾਂ 'ਤੇ 4 ਪਿਨ ਵਾਲਾ ਹੁੰਦਾ CPU ਦਾ, ਕਈਆਂ 'ਤੇ ਹੁੰਦਾ 8 ਵਾਲਾ। ਇਹ 'ਚ 8 ਵਾਲਾ ਵੀ ਹੈਗਾ। ਜਿਹੜੇ ਨਵੇਂ ਆ ਯੂਜ਼ਲੀ ਜਿਹੜੇ ਮਦਰਬੋਰਡ ਆਉਂਦੇ ਉਹ ਜਾਂ CPU ਆਉਂਦੇ ਉਹ 8 ਨਹੀਂ ਸਪੋਰਟ ਕਰਦੇ। ਸੋ ਉਹ ਵਾਲੀ ਫੰਕਸ਼ਨੈਲਿਟੀ ਇਹ 'ਚ ਹੈਗੀ ਹੈ। ਜਿਹੜੇ ਬੇਸਿਕ ਆਪਾਂ 500-600 ਦੀ ਜਿਹੜੀ ਪਾਵਰ ਸਪਲਾਈ PSU ਲਈ ਦੀ ਹੈ, ਉਹਦੇ ਵਿੱਚ ਇਹ ਫੀਚਰ ਨਹੀਂ ਹੁੰਦਾ, ਉਹ 'ਚ 4 ਵਾਲਾ ਹੁੰਦਾ। ਸੋ ਇਹ ਚੰਗੀ ਚੀਜ਼ ਆ। ਬਾਕੀ ਜਿਹੜੀ ਹੈਗੀ ਹੈ 2 PCI, ਮਤਲਬ ਗ੍ਰਾਫਿਕ ਕਾਰਡ ਲਈ ਤੁਹਾਨੂੰ 2 ਕਨੈਕਟਰ ਹੈਗੇ ਨੇ। 8 ਗ੍ਰਾਫਿਕ ਕਾਰਡ ਲਈ ਤੁਹਾਡੇ ਕੋਲ 8 ਪਿਨ ਵਾਲੇ 2 ਕਨੈਕਟਰ ਹੈਗੇ ਨੇ। ਅਤੇ SATA ਕੇਬਲਸ ਲਈ 6 SATA ਕੇਬਲਸ ਤੁਸੀਂ ਇਹ 'ਤੇ ਲਗਾ ਸਕਦੇ ਹੋ, ਉਹਦੇ ਵੀ ਕਨੈਕਟਰ ਇਹ 'ਚ ਹੈ ਨੇ। ਜੇ ਆਪਾਂ ਪੈਰੀਫੇਰल्स ਦੀ ਗੱਲ ਕਰੀਏ, ਜਿਵੇਂ ਪੱਖੇ ਹੋ ਗਏ ਜਾਂ ਫਲੋਪੀ ਡਿਸਕ, ਉਹ ਲਈ ਲਗਭਗ ਟੋਟਲ 4 ਨੇ। ਜਿਹੜਾ ਇਹ ਗੀਗਾਬਾਈਟ ਦਾ ਪ੍ਰੋਡਕਟ ਹੈਗਾ ਪਾਵਰ ਸਪਲਾਈ 450 ਵਾਟ ਦੀ, ਆਪਾਂ 2750 ਰੁਪਏ ਦੀ ਲਈ ਸੀ ਆਫਲਾਈਨ। ਕੇਬਲਸ ਕਿਉਂਕਿ ਬਹੁਤ ਜ਼ਿਆਦਾ ਕਨੈਕਟਰ ਨੇ ਅਤੇ ਤੁਹਾਨੂੰ ਮੈਨੇਜ ਵੀ ਕਰਨਾ ਪੈਂਦਾ, ਕਿਉਂਕਿ ਜ਼ਿਆਦਾਤਰ ਯੂਜ਼ ਨਹੀਂ ਹੋਣਗੇ ਕਨੈਕਟਰ। ਉਹ ਤੁਹਾਨੂੰ ਕਿਵੇਂ ਹਾਈਡ ਕਰਨੇ ਆ ਉਹ ਵੀ ਤੁਹਾਨੂੰ ਮੈਨੇਜ ਕਰਨਾ ਪਏਗਾ। ਓਵਰਆਲ ਬਿਲਡ ਕੁਆਲਿਟੀ ਕਾਫੀ ਵਧੀਆ, ਪ੍ਰੀਮੀਅਮ ਕਿਉਂਕਿ ਪਾਵਰ ਸਪਲਾਈ ਨੋਰਮਲੀ 500 ਤੋਂ ਯੂਜ਼ ਸਟਾਰਟ ਹੋ ਜਾਂਦੀ ਹੈ। ਸੋ ਤੁਸੀਂ ਗ੍ਰਾਫਿਕ ਕਾਰਡ ਲਈ ਜੇ ਪਾਵਰ ਸਪਲਾਈ ਲੱਭ ਰਹੇ ਹੋ 450 ਵਾਟ ਦੇ ਅੰਦਰ ਤੇ ਕਾਫੀ ਵਧੀਆ ਆਪਸ਼ਨ ਹੈਗਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।